मैं तो केजरीवाल टारगेट करता सिपाही जी भगवंत मान बनाया सिरा का चोर बंदा जी ठीक है साड़िया भैनों इतने रोलिया जा रहा चुनिया टीचर्स दे रहे आह दे रहे सानू नौकरियां आह दे रहे भगवंत मान साहब तुम सुनो साड़ी अरदास जे कर सकते तो ठीक है जी नहीं तो तुम अस्तीफा दो आदे आदे तो राजा भी थले आता है इन्ना दीवारी आ जाऊगी पांच साल हो दो साल हो गए तीन साल हो रहे थे कोई गल नहीं प्रदर्शन करिए गर्मी इतने रोड ते बैठे हुए सरकार सर सारियां जे जिवें पहला सी एवं आ हैगी है दिन तो एको दे नहीं रहिंदे ना इन्हां दी सरकार भी दिख जूगी कोई गल उन्होंने मैडम ने जिहड़े लेडीज़ कॉन्सटेबल है उन्होंने साडियां चुन्नियां खिंचियां सानूं बकायदा मैनूं खिंचिया भी हाँ तुसीं अगे ना जाओ मेरी चुन्नी खिंची उन्होंने रख ली उत्थे ते पैरां विच्चों सैंडल भी निकल गए सीगे वह भी मैं लभ के लैके आई हाँ चुन्नी भी लभ के लैके आई हाँ हत्ता पाई हुई है सर बहुत गंदी तरह मैं बेहोश हो गई सी मेरी चुन्नी भी लई गई सी इत्थे ते मारियां भी सी हेड कॉन्सटेबल ने एक पासे जिथे अज अध्यापक दिवस मनाया जा रहा उसे ही अपने रोजगार की मंग नू लेके संघर्ष कर रहे 994 बेरोजगार ईटीटी अध्यापकों ने वल्लों अज वेरका मिल्क प्लांट विखे सैकड़े अध्यापक इकट्ठे हुए ते उन्हां वल्लों रोस मार्च करते हुए मुख्यमंत्री भगवंत मान की रिहाई तक पहुँचने की कोशिश की गई पर पुलिस के वल्लों उन्हां नू रोक लिया गया जिथे पुलिस के नाल बेरोजगार अध्यापकों की धक्का मुक्की होने दी तस्वीर सामने आई ने मुखी तो बाद प्रशासन के वलों उन्होंने मसला हल करवाने का भरोसा दिता गया जिस तों बाद अध्यापक शांत होए पर इस तों बाद भी बेरोजगार अध्यापकों ने उत्थे बैठ के ही पंजाब सरकार के खिलाफ प्रदर्शन शुरू कर दिता रमनदीप कौर असी बठिंडे जिले तो आए असी अज इत्थे अपनी मंग नू लैके बैठे हुए हैं असी ईटीटी 994 दे विच सिलेक्टेड कैंडीडेट हैं अज टीचर डे वाले दिन असी भगवंत मान नू इत्थे दसन आए हैं भी असी अपनी मंग लई किवें मानसिक तौर पर परेशान असी असी काफ़ी टाइम तो एक मंग कर रहे थे भी जो सा 994 दे विच 2994 जो बैकलॉग आ उन्हूं डी रिजर्व करके जी सा 994 की एक सिंगल लिस्ट जी सानू उहदे विच भर्ती पूरी की जाए ताकि किसी भी कैंडीडेट नू मानसिक परेशानी का सामना ना करना पवे असी बहुत दुखी आ अके हुए सानू भी कोई शौक नहीं हैगा भी असी इत्थे प्रदर्शन करिए गर्मी दे विच आके असी इत्थे रोड ते बैठे हुए हैं तुसीं ऐ देख लो अज टीचर डे ते दिन टीचरां दी की कंडीशन है आने वाले जिहड़े साडा फ्यूचर आ उहदी की कंडीशन है
भगवंत मान की सरकार आने वाली सी तां उदों बड़ा ही कहिंदे हुंदे सी केजरीवाल ने दिल्ली च स्कूलां दा मॉडल एवें बनाता पर वो मॉडल जिहड़ा पंजाब दा अलग जिहड़ा हैगा कल्चर हैगा उस तरीके नाल बनिया सानूं दिखदा नहीं आ। असीं जदों भी घरे जांदे आ जां पेरेंट्स नाल गल करदे आ सानूं कहिंदे तुसीं तीन टेस्ट क्लीयर कर ले तुहाडा की बन रहा है तां असीं उस तरीके नाल मानसिक तौर ते परेशान हो जांदे वी असीं की करिए। तां जे सानूं जॉब मिलदी आ साडा फ्यूचर ब्राइट हुंदा आ फिर ही असीं अगला फ्यूचर देख सकदे आ नहीं तां फिर असीं दिहाड़ी जोगे आ। अज इत्थों किहड़ी डिमांड लै के जाओगे? असी एक डिमांड है भी जी साड़ी 5994 भर्ती है उन्होंने सिंगल लिस्ट च पूरा किया जाए डी रिजर्व करके यही साड़ी जी मेन मंग है। नाम है जी प्रीति। ਉੱਚੀ ਬੋਲੋ ਕੀ ਨਾਮ? ਪ੍ਰੀਤੀ। ਕਿੱਥੋਂ ਆਏ ਹੋ? ਅਬੋਹਰ ਤੋਂ। ਕਿਵੇਂ ਦੇਖਦੇ ਹੋ ਕਿੱਥੇ ਪਹੁੰਚੇ ਹੋ ਕਿਹੜੀ ਡਿਮਾਂਡ ਨੂੰ ਲੈ ਕੇ ਪਹੁੰਚੇ ਹੋ? ਸਰ ਅਸੀਂ ਸੀਐਮ ਭਗਵੰਤ ਮਾਨ ਜੀ ਦੀ ਕੋਠੀ ਸੰਗਰੂਰ ਵਿਖੇ ਪਹੁੰਚੇ ਹਾਂ ਅਤੇ ਅਸੀਂ 5994 ਸਿੰਗਲ ਲਿਸਟ ਭਰਤੀ ਦੀ ਮੰਗ ਲਈ ਅਸੀਂ ਇੱਥੇ ਪਹੁੰਚੇ ਹਾਂ। ਕਿੰਨੀ ਪੜ੍ਹਾਈ ਕੀਤੀ ਜਦੋਂ? ਮੈਂ ਗ੍ਰੈਜੂਏਸ਼ਨ ਮੇਰੇ ਫਾਈਨਲ ਈਅਰ 'ਚ ਹੁਣ ਐਡਮਿਸ਼ਨ ਲੈਣਾ ETT ਕੀਤੀ ਹੋਈ ਹੈ ਜਿਹੜੀਆਂ ਇਹਨਾਂ ਨੇ ਸ਼ਰਤਾਂ ਕਹੀਆਂ ਸੀ ਨਾ ਉਹ ਸਾਰੀਆਂ ਕੰਪਲੀਟ ਨੇ ਸਾਡੀਆਂ। ਨੌਕਰੀ ਦੀ ਲਾਈਨ 'ਚ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ ਤੁਸੀਂ ਵੇਟ ਕਰ ਰਹੇ ਹੋ ਕਿ ਹਾਂ ਮੈਂ ਨੌਕਰੀ ਕਰੂੰ? 2020 ਤੋਂ ਬਾਅਦ। 2020 ਤੋਂ ਲਗਾਤਾਰ ਮੰਗ ਰਹੇ ਹੋ? ਹਾਂਜੀ। ਤਾਂ ਹੁਣ 1.5 ਸਾਲ ਹੋ ਗਿਆ ਸਰਕਾਰ ਨੂੰ ਕੀ ਕਹਿੰਦੇ ਹੋ? ਸਰਕਾਰ ਸਰ ਸਾਰੀਆਂ ਜੇ ਜਿਵੇਂ ਪਹਿਲਾਂ ਸੀ ਐਵੇਂ ਆ ਹੈਗੀ ਹੈ ਦਿਨ ਤਾਂ ਇੱਕੋ ਜੇ ਨਹੀਂ ਰਹਿੰਦੇ ਨਾ ਇਹਨਾਂ ਦੀ ਸਰਕਾਰ ਵੀ ਡਿੱਗ ਜੂਗੀ ਕੋਈ ਗੱਲ ਨਹੀਂ ਹੌਲੀ ਹੌਲੀ। ਪਰ ਸੀਐਮ ਸਾਹਿਬ ਕਹਿੰਦੇ ਅਸੀਂ ਨੌਕਰੀਆਂ ਦੇ ਰਹੇ ਹਾਂ ਅਸੀਂ ਕੱਚਿਆਂ ਨੂੰ ਪੱਕੇ ਕਰ ਰਹੇ ਹਾਂ ਫਿਰ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ ਹਾਂ ਉਹ ਵਾਅਦੇ ਨੂੰ ਕਿਵੇਂ ਦੇਖਦੇ? ਸਰ ਜਿਸ ਦਿਨ ਸਾਨੂੰ ਨੌਕਰੀ ਮਿਲੇਗੀ ਅਸੀਂ ਮੰਨ ਜਾਾਂਗੇ ਆਪ ਸਰਕਾਰ ਬਹੁਤ ਵਧੀਆ ਹੈਗੀ ਹੈ ਅਸੀਂ ਵੋਟ ਵੀ ਮੈਂ ਕਹਿੰਦੀ ਬਣਵਾ ਕੇ ਵੀ ਇਹਨਾਂ ਨੂੰ ਦਊਂਗੀ। ਅੱਜ ਟੀਚਰ ਡੇ ਆ ਤੁਹਾਡੇ ਨਾਲ ਇੱਥੇ ਕੀ ਹੋਇਆ? ਹੱਤਾ ਪਾਈ ਹੋਈ ਹੈ ਸਰ ਬਹੁਤ ਗੰਦੀ ਤਰ੍ਹਾਂ ਮੈਂ ਬੇਹੋਸ਼ ਹੋ ਗਈ ਸੀ ਮੇਰੀ ਚੁੰਨੀ ਵੀ ਲਈ ਗਈ ਸੀ ਇੱਥੇ ਅਤੇ ਮਾਰੀਆਂ ਵੀ ਸੀ ਹੈੱਡ ਕਾਂਸਟੇਬਲ ਨੇ। ਹੁਣ ਕਿੰਨੇ ਟਾਈਮ ਤੱਕ ਇੱਥੇ ਬੈਠੇ ਹੋ ਕਿਹੜੀ ਡਿਮਾਂਡ ਨੂੰ ਲੈ ਕੇ ਬੈਠੇ ਰਹੋਗੇ ਕਦੋਂ ਜਾਓਗੇ? ਸਰ ਦੇਖੋ ਯੂਨੀਅਨ ਨਾਲ ਸਾਡੀ ਗੱਲਬਾਤ ਹੁੰਦੀ ਪਈ ਹੈ ਫਿਰ ਅਸੀਂ ਕੋਈ ਸਲਾਹ ਕਰਾਂਗੇ ਜਿਵੇਂ ਉਹ ਕਹਿਣਗੇ ਅਸੀਂ ਉਦਾਂ ਕਰਾਂਗੇ। ਪਰ ਆਪਣੀ ਡਿਮਾਂਡ ਪੂਰੀ ਕਰਕੇ। ਹਾਂਜੀ। ਕੀ ਨਾਮ ਹੈ ਤੁਹਾਡਾ? ਸਰ ਅੰਜਲੀ ਹੈ ਮੇਰਾ। ਕੁੱਛੀ ਬੋਲੋ ਕੀ ਨਾਮ? ਅੰਜਲੀ। ਕਿੱਥੇ ਪਹੁੰਚੇ ਹੋ? ਸਰ ਅੱਜ ਹੀ ਅਸੀਂ ਸੀਐਮ ਦੀ ਕੋਠੀ ਤੇ ਪਹੁੰਚੇ ਆ ਵੀ ਸਾਡੀ ਜਲਦੀ ਤੋਂ ਜਲਦੀ ਸਾਡੀ 5994 ਸਿੰਗਲ ਲਿਸਟ ਭਰਤੀ ਪੂਰੀ ਕੀਤੀ ਜਾਵੇ। ਪਰ ਤੁਹਾਡਾ ਤੇ ਮਾਹੌਲ ਗਰਮ ਹੋ ਗਿਆ ਸੀ ਪੁਲਿਸ ਨਾਲ ਹੱਥੋਂ ਪਾਈ ਹੋਈ ਹੈ ਕੀ ਕਹਿਣਾ ਚਾਹੁੰਦੇ? ਸਰ ਅਸੀਂ ਮੀਟਿੰਗ ਕਰਨ ਆਏ ਆ ਸਾਨੂੰ ਬਗਾਇਤਾ ਮੀਟਿੰਗ ਦਿੱਤੀ ਜਾ ਅਸੀਂ ਹੋਰ ਕੁਝ ਨਹੀਂ ਮੰਗਦੇ ਸਾਡੀ ਲਿਸਟ ਪੂਰੀ ਕੀਤੀ ਜਾਵੇ ਬਸ ਸਾਡੀ ਭਰਤੀ ਪੂਰੀ ਕੀਤੀ ਜਾ ਇਹੀ ਚਾਹੁੰਦੇ ਆ। ਉਹਨਾਂ ਮੈਡਮ ਨੇ ਜਿਹੜੇ ਲੇਡੀਜ਼ ਕਾਂਸਟੇਬਲ ਹੈਗੇ ਉਹਨਾਂ ਨੇ ਸਾਡੀਆਂ ਚੁੰਨੀਆਂ ਖਿੱਚੀਆਂ ਸਾਨੂੰ ਬਗਾਇਤਾ ਮੈਨੂੰ ਖਿੱਚਿਆ ਵੀ ਹਾਂ ਤੁਸੀਂ ਅੱਗੇ ਨਾ ਜਾਓ ਮੇਰੀ ਚੁੰਨੀ ਖਿੱਚੀ ਉਹਨਾਂ ਨੇ ਰੱਖ ਲਈ ਉੱਥੇ ਅਤੇ ਪੈਰਾਂ ਵਿੱਚੋਂ ਸੈਂਡਲ ਵੀ ਨਿਕਲ ਗਏ ਸੀਗੇ ਉਹ ਵੀ ਮੈਂ ਲੱਭ ਕੇ ਲੈ ਕੇ ਆਈ ਹਾਂ ਚੁੰਨੀ ਵੀ ਲੱਭ ਕੇ ਲੈ ਕੇ ਆਈ ਹਾਂ। ਕਿੱਥੋਂ ਆਏ ਤੁਸੀਂ? ਅਸੀਂ ਅਬੋਹਰ ਤੋਂ ਆਏ ਹਾਂ ਜੀ। ਪੜ੍ਹਾਈ ਕਿੰਨੀ ਕੀਤੀ ਹੋਈ ਹੈ? ਸਰ ਮੇਰੀ ਗ੍ਰੈਜੂਏਸ਼ਨ ਫਾਈਨਲ ਈਅਰ ਚੱਲੀ ਆ। ਕਿਵੇਂ ਦੇਖਦੇ ਹੋ ਗ੍ਰੈਜੂਏਸ਼ਨ ਹੋਈ ਹੈ ਨੌਕਰੀ ਦੇ ਲਈ ਹੁਣ ਸਰਕਾਰ ਦੇ ਬੈਠੇ? ਸਰ ਹੁਣ ਸਰਕਾਰ ਤਾਂ ਕਹਿ ਰਹੀ ਹੈ ਵੀ ਜਿਵੇਂ ਅਸੀਂ ਚਾਹੁੰਦੇ ਹਾਂ ਵੀ ਸਾਡੀ ਨੌਕਰੀ ਪੂਰੀ ਕੀਤੀ ਜਾਵੇ ਵੀ ਸਾਨੂੰ ਨੌਕਰੀ ਦਿੱਤੀ ਜਾਵੇ ਕਰਦੇ ਕਹਿੰਦੀ ਹੈ ਵੀ ਹਾਂ ਤੁਹਾਡਾ ਵੀ ਸਾਡੀ ਉਮਰ ਹੋਈ ਪਈ ਹੈ ਵਿਆਹ ਨੂੰ ਜਾਈਏ ਅਸੀਂ ਨੌਕਰੀ ਕਰੀਏ ਫਿਰ ਜੇ ਨੌਕਰੀ ਨਾ ਦੇਵੇ ਤਾਂ ਕਰਦੇ ਤਾਂ ਵਿਆਹ ਕਰ ਹੀ ਦੇਣਗੇ ਫਿਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਦਾ ਕਰੀਅਰ ਬਣਾਈਏ ਬਸ ਅਸੀਂ ਨੌਕਰੀ ਚਾਹੁੰਦੇ ਹਾਂ। ਵਿਸ਼ਾਲ ਕਮੋਜ ਹੈ ਸਰ ਮੇਰਾ ਨਾਮ। ਕਿੱਥੋਂ ਪਹੁੰਚੇ ਹੋ? ਅਸੀਂ ਅਬੋਹਰ ਫਾਜ਼ਿਲਕਾ ਤੋਂ ਹੈਗੇ ਹਾਂ। ਕਿਹੜੇ ਯੂਨੀਅਨ ਤੋਂ? ਸਰ ਸਾਡੀ ਬੇਰੁਜ਼ਗਾਰ 5994 ਵੈਕੈਂਸੀਆਂ ਵਾਸਤੇ ਹੈ ਸਰ। ਅਸੀਂ ਲੋਅ ਮੈਰਿਟ ਕੈਂਡੀਡੇਟ ਹੈਗੇ ਹਾਂ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੋ ਵੀ ਸਾਡੀ ਇਹ ਭਰਤੀ ਹੈ ਉਹ ਸਿੰਗਲ ਲਿਸਟ 'ਚ ਪੂਰੀ ਕੀਤੀ ਜਾਏ ਕਿਉਂਕਿ ਸਰ ਅਸੀਂ 6635 'ਚ ਵੇਖਿਆ ਹੈ 1.5 ਸਾਲ ਹੋ ਗਿਆ ਜੀ 1.5 ਸਾਲ ਹੋਣ ਦੇ ਬਾਵਜੂਦ ਵੀ ਉਹ ਅਜੇ ਭਰਤੀ ਪੂਰੀ ਨਹੀਂ ਹੋਈ ਅਤੇ ਭਰਤੀ ਦੇ ਉਹ ਬੰਦੇ ਵੀ ਅਜੇ ਵਿੱਚ ਹੀ ਰੁਲ ਰਹੇ ਨੇ ਅਤੇ ਅਸੀਂ ਕਹਿੰਦੇ ਹਾਂ ਵੀ ਸਾਡੀ ਜਿਹੜੀ 5994 ਭਰਤੀ ਹੈ ਉਹ ਪਹਿਲੀ ਲਿਸਟ 'ਚ ਪੂਰੀ ਕੀਤੀ ਜਾਏ ਤਾਂ ਜੋ ਕਿਸੇ ਕੈਂਡੀਡੇਟ ਦਾ ਕੋਈ ਨੁਕਸਾਨ ਨਾ ਹੋਏ। ਅੱਜ ਹੱਥੋਂ ਪਾਈ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ? ਹੱਥੋਂ ਪਾਈ ਤਾਂ ਸਰ ਇਹ ਹੈ ਵੀ ਮੁਲਾਜ਼ਮਾਂ ਨੇ ਵੀ ਕੁੜੀਆਂ ਦੇ ਸੱਟਾਂ ਮਾਰੀਆਂ ਨੇ ਠੀਕ ਹੈ ਇੰਨਾ ਟਾਈਮ ਹੋ ਗਿਆ ਜੀ। ਵੈਸੇ ਤਾਂ ਸਰਕਾਰ ਕਹਿੰਦੀ ਹੈ ਵੀ ਅਸੀਂ ਲੇਡੀਜ਼ ਨੂੰ ਵੱਧ ਤੋਂ ਵੱਧ ਅੱਗੇ ਕਰ ਰਹੇ ਹਾਂ ਬਟ ਵੇਖਿਆ ਹੀ ਹੈ ਜੀ ਇੱਥੇ ਕਿੰਨਾ ਬੁਰਾ ਹਾਲ ਹੋਇਆ ਹੈ। ਤਾਂ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਵੀ ਅਸੀਂ ਵਿੱਦਿਆ ਨੂੰ ਜਾਂ ਸਿੱਖਿਆ ਨੂੰ ਬਹੁਤ ਪ੍ਰਫੁੱਲਿਤ ਕਰ ਰਹੇ ਹਾਂ ਪਰ ਦੂਜੇ ਪਾਸੇ ਸੜਕਾਂ 'ਤੇ ਆਹ ਹਾਲ ਹੋ ਰਿਹਾ ਜੀ। 6835 ਵਿੱਚ ਵੀ ਸਾਡਾ ਨੰਬਰ ਆਉਂਦੇ ਹੋਏ ਅਸੀਂ ਸਰ 1.5 ਸਾਲ ਹੋ ਗਿਆ ਅਸੀਂ ਸੜਕਾਂ 'ਤੇ ਰੁਲ ਰਹੇ ਹਾਂ ਅਤੇ ਉਹ ਭਰਤੀ ਅਜੇ ਪੂਰੀ ਨਹੀਂ ਹੋਈ ਤਾਂ ਅਸੀਂ ਸਾਡੀ ਡਿਮਾਂਡ ਹੈ ਜੀ 5994 ਭਰਤੀ ਸਾਡੀ ਉਹ ਸਿੰਗਲ ਲਿਸਟ 'ਚ ਪੂਰੀ ਕੀਤੀ ਜਾਏ। ਜੇ ਸਾਡੀ ਸਿੰਗਲ ਲਿਸਟ 'ਚ ਭਰਤੀ ਪੂਰੀ ਨਹੀਂ ਹੁੰਦੀ ਤਾਂ ਸਾਨੂੰ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਏਗਾ। ਦੱਸਦੀ ਕਿ ਇੱਕ ਪਾਸੇ ਜਿੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਅਧਿਆਪਕਾਂ ਦੇ ਉੱਤੇ ਲਾਠੀਚਾਰਜ ਵਿਛਾੜਨ ਤੋਂ ਬਿਨਾਂ ਹੋਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਉੱਥੇ ਹੀ ਤੁਹਾਨੂੰ ਦੱਸਦੀ ਕਿ ਅੱਜ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਬੇਰੁਜ਼ਗਾਰ ਅਧਿਆਪਕਾਂ ਦੀ ਪੁਲਿਸ ਦੇ ਨਾਲ ਖਿੱਚ ਤੋਂ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੰਗਰੂਰ ਤੋਂ ਅਮਰਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।